बेनती करा भी जिन्नी गुरसंगत दरबार संप्रदाय संत आश्रम आनंदपुर साहब इकत्तरों आओ भी गुरु प्यारियो गुरु संगत विच शामिल होके ये दरबार धार्मिक नूरी दीवान का आनंद माणिए क्योंकि खालसा पंथ की जन्म नगरी श्री आनंदपुर साहब जो नौवें पातशाह गुरु तेग बहादुर महाराज ने नगर बसाया गुरु प्यारियो इस नगर ते बड़ी रहमत है गुरु महाराज की प्रांतन समय तो कीरतपुर ते आनंदपुर का गूढ़ संबंध है गुरु नानक निरंकार परमेश्वर आए इस वालक दियां पहाड़ियां विच तां सब ते पहला कीरतपुर बाबा बुढ़न शाह जी नूं दर्शन दिते गुरु प्यारियो महाराज फकीरां नूं दर्शन देण लई गए जो लंबे समय तो अडीक रहे सी ते उन्होंने बड़ी श्रद्धा प्रेम ना गुरु महाराज नूं दुध दा गड़बा भेट करिया महाराज तुसी दर्शन दिते ने आप गरीब दी कुटिया विच चल के आए हो कृपा करो मैनू सेवा दा मौका दियो गुरु प्यारियो गुरु नानक पातशाह ने हुक्म करिया बाबा बुढ़न शाह नूं प्यारे ए भई दुध सांभ के रख छेवें जन्म दे विच आके तेथों दुध छकांगे नाले दर्शन देवांगे नाले दूध छकांगे प्यारियो ए कीरतपुर नगरी बाद विच बसाई गई उदो फिर इत्थे मीरी पीरी दे मालक गुरु हरगोबिंद साहिब महाराज सच्चे पातशाह ने अपना निवास अस्थान इनू बनाया पतालपुरी नू इत्थे गुरु महाराज का जो दरियावी परंतन घर है वो जावांगे बाजार विच ते दर्शन होणगे नहर दे नाल गुरद्वारा चरण कमल है जिथे गुरु नानक पातशाह ने ममारक चरण पाए इत्थे गुरु गुरु जी कुछ समा रहे प्यारियो फिर इत्थे ही गुरु हर राय साहिब महाराज आप विराजमान रहे इत्थे ही गुरु हर कृष्ण महाराज भी रहे इसे तरह इधर फिर नौवें पातशाह महाराज ने नगरी ये धरती खरीदी इत्थे दसवें पातशाह महाराज ने बड़िया नौरानी खेडां खेडियां ने ये दोनों नगरां दा बहुत गूढ़ धार्मिक परिवारक रिश्ता है जदों पतालपुरी आई दा पंज दिन पहला उत्थे होला शुरू हो जांदा है क्योंकि आपां जदों सेवा पतालपुरी साहब दी करदे हुंदे ते पंज छे दिन पहला यही समागम कीरतपुर चलते होंगे उदू बाद फिर इत्थे शुरू हो जाता है प्यारियो बेअंत गुरसंगतां ये अपने सतगुरां नूं नमस्कारां करन लई आपां पहुंचे हैं हुण बेनती करां भी प्यारियो ये आपां आनंदपुर साहब गुरु दियां बख्शिशां लैण लई आए हैं जे इत्थों प्राप्त करना थोड़ा परसार्थ करना पैना अज दी रात ये गुरु महाराज दे संग बतीत करिए गुरुआं दी याद विच अज दी रात आ जिहड़ी ये सच्चे पातशाह दे जीवन इतिहास नाल जुड़ के साडा समा बतीत होवे फिर गुरु बाणी सानू जीवन दा पूर्ण ज्ञान बख्शिश करती है मनुख तेरा आना होया दुनिया ते तैनू बेअंत बख्शिशां दाते ने दित्तियां की तू कदे बैठ के विचारिया
ਵੀ ਜਿਹੜੇ ਪਰਮੇਸ਼ਰ ਨੇ ਇੰਨੀ ਕਿਰਪਾ ਕਰੀ ਕਿਤੇ ਉਹਦਾ ਧੰਨਵਾਦ ਕਰਿਆ ਬੈਠ ਕੇ। ਪਿਆਰਿਓ ਕੋਈ ਛੋਟੇ ਤੋਂ ਛੋਟਾ ਗੁਣ ਵੀ ਕਰੇ ਤੇ ਆਪਾਂ ਉਹਦਾ ਸ਼ੁਕਰੀਆ ਅਦਾ ਕਰਦੇ ਆ। ਪਰਮੇਸ਼ਰ ਨੇ ਬੇਅੰਤ ਗੁਣ ਨੇ ਜਿਹੜੇ ਸਾਡੇ ਤੇ ਕਰੇ ਆ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਕਦੇ ਧਿਆਨ ਮਾਰ ਕੇ ਦੇਖਿਓ ਬਈ ਕਿੰਨੀ ਕੀਮਤੀ ਸ਼ਕਤੀਆਂ ਹੈ ਜਿਹੜੀਆਂ ਸਾਡੇ ਤਨ ਵਿੱਚ ਪ੍ਰਮਾਤਮਾ ਨੇ ਪਾਈਆਂ ਵਾ। ਉਹਦੇ ਨਾਲ ਹੀ ਸਾਡੇ ਕੋਲੇ ਬਲ ਹੈ, ਉਹਦੇ ਨਾਲ ਹੀ ਸੰਸਾਰ ਨੂੰ ਦੇਖ ਸਕਦੇ ਹਾਂ। ਉਹਦੀ ਕੁਦਰਤ ਦੀ ਬਖਸ਼ਿਸ਼ ਕਰਕੇ ਹੀ ਅਸੀਂ ਆਹ ਸ਼ੁਭ ਵਿਚਾਰਾਂ ਸੁਣ ਸਕਦੇ ਹਾਂ। ਇਹ ਗੁਰੂ ਦੀਆਂ ਦਾਤਾਂ ਨੇ ਜਿਹੜੇ ਕਦਮ ਦਰ ਕਦਮ ਚੱਲ ਕੇ ਗੁਰੂ ਮਹਾਰਾਜ ਦੀ ਸ਼ਰਨ 'ਚ ਆਉਣੇ ਆ। ਪਿਆਰਿਓ ਬੇਅੰਤ ਬਖਸ਼ਿਸ਼ ਹੈ ਮਾਲਕ ਦੀ। ਸੋ ਆਓ ਗੁਰੂ ਜੀ ਨੂੰ ਨਮਸਕਾਰ ਕਰੀਏ। ਜੇ ਦੋ ਗੁਰੂ ਦੇ ਪਿਆਰੇ ਮਿਲਣ, ਪਿਆਰਿਓ ਦਾ ਮਹਾਤਮ ਬੜਾ ਵਾ। ਗੁਰੂ ਜੀ ਆਪਾਂ ਨੂੰ ਸਮਝਾਉਂਦੇ ਆ, ਕਹਿੰਦੇ ਜਿਹੜਾ ਦੋ ਗੁਰਮੁਖਾਂ ਦਾ ਮਿਲਣ ਹੈ ਇਹਦਾ ਬੜਾ ਮਹਾਤਮ ਹੈ। ਕਿਵੇਂ? ਆਓ ਧਿਆਨ ਦਿਓ, ਲਿਖਿਆ ਹੈ ਚਾਰ ਮਿਲੈ ਚੌਹਟ ਖਿਲੈ, ਬੀਸ ਮਿਲੈ ਕਰ ਜੋੜ, ਹਰ ਜਣ ਕੋ ਹਰ ਜਣ ਮਿਲੈ, ਖਿਲੈ ਸਾਤ ਕਰੋੜ। ਚਾਰ ਮਿਲੇ ਚੌਹਟ ਖਿਲੇ, ਜਦੋਂ ਦੋ ਨੇਤਰ ਇੱਕ ਗੁਰਮੁਖ ਦੇ, ਦੋ ਨੇਤਰ ਇੱਕ ਗੁਰਮੁਖ ਦੇ, ਦੋਨਾਂ ਦੀ ਨਜ਼ਰ ਦੀ ਸਾਂਝ ਪੈਂਦੀ ਹੈ, ਇਹ ਧੌਰ ਅੰਦਰੋਂ ਖੁਸ਼ੀ ਹੁੰਦੀ ਹੈ ਬਈ ਪ੍ਰਭੂ ਪਰਮੇਸ਼ਰ ਦੇ ਨਾਲ ਪਿਆਰ ਕਰਨ ਵਾਲੇ ਲੋਕ ਉਹਨਾਂ ਦੇ ਵੀ ਦਰਸ਼ਨ ਕਰਨ ਦਾ ਸਮਾਂ ਮਿਲਿਆ, ਬੜੀ ਖੁਸ਼ੀ ਹੈ। ਉਹਨਾਂ ਦੀ ਨਜ਼ਰ ਦਾਸ ਤੇ ਪੈ ਗਈ ਤੇ ਮੈਨੂੰ ਭਾਗਾਂ ਵਾਲੇ ਗੁਰਮੁਖਾਂ ਦਾ ਦੀਦਾਰ ਕਰਨ ਦਾ ਸੁਭਾਗ ਮਿਲ ਗਿਆ। ਇਹ ਗੁਰੂ ਪਿਆਰਿਓ ਜੀਵਨ ਵਾਲੇ ਲੋਕਾਂ ਦੀ ਸਾਂਝ ਹੈ। ਬੱਤੀ ਦੰਦ ਨੇ ਇੱਕ ਮੁੱਖ 'ਚ, ਦੋ ਨੇਤਰ ਇੱਕ ਦੇ ਤੇ ਦੋ ਇੱਕ ਦੇ, ਚਾਰ ਨੇਤਰਾਂ ਦੀ ਸਾਂਝ ਤੇ 64 ਦੰਦ ਮੋਤੀਆਂ ਵਾਂਗੂ ਖਿੜ ਜਾਂਦੇ ਆ। ਖੁਸ਼ੀ ਦਾ ਪ੍ਰਤੀਕ ਹੈ ਨਾ, ਅੰਦਰਲੀ ਖੁਸ਼ੀ ਚਿਹਰੇ ਤੇ ਆਣ ਬਰਾਜਮਾਨ ਹੁੰਦੀ ਹੈ। ਇਹ ਪਿਆਰਿਓ ਇਹ ਸੁੰਦਰਤਾ ਹੀ ਬਖਸ਼ਦੀ ਹੈ, ਐਨ ਪ੍ਰਭਾਵਸ਼ਾਲੀ ਬੰਦੇ ਦਾ ਚਿਹਰਾ ਹੋ ਜਾਂਦਾ ਜਦੋਂ ਖੁਸ਼ੀ ਹੋਵੇ। ਤੇ ਇਸ ਲਈ ਫਿਰ ਖੁਸ਼ੀ ਦੇ ਘਰ ਵਿੱਚ ਆ ਕੇ ਇਹ ਜਿਹੜੀ ਸਾਡੀ ਸਾਂਝ ਹੈ ਗੁਰੂ ਫਤਿਹ ਦੀ, ਇਹ ਜਦੋਂ ਦੋਨੋਂ ਹੱਥ ਜੋੜ ਕੇ ਦੋ ਸਿੰਘ ਗੁਰੂ ਦੇ ਫਤਿਹ ਬੁਲਾਉਂਦੇ ਆ, ਦੋ ਹੱਥ ਤੇ ਦੋ ਚਾਰ ਹੋ ਗਏ, ਚਾਰ ਹੱਥਾਂ ਦਾ ਜੁੜਨ ਤੇ 10 ਤੇ 10 20 ਭਾਵ 20 ਉਂਗਲਾਂ, 10 ਉਂਗਲਾਂ ਇੱਕ ਗੁਰਮੁਖ ਦੀਆਂ, 10 ਇੱਕ ਦੀਆਂ, 10 ਉਂਗਲੀਆਂ ਦਾ ਭਾਵ ਦੋ ਹੱਥ ਇੱਕ ਗੁਰਮੁਖ ਦੇ, ਦੋ ਇੱਕ ਦੇ, ਜਦੋਂ ਜੋੜ ਕੇ ਫਤਿਹ ਬੁਲਾਉਂਦਾ। ਆਓ ਆਪਾਂ ਵੀ ਸਾਰੀ ਗੁਰਸੰਗਤ ਗੁਰੂ ਜੀ ਨੂੰ ਨਮਸਕਾਰ ਕਰਕੇ ਆਓ ਰੱਬ ਦੇ ਪਿਆਰਿਆਂ ਨੂੰ ਹੱਥ ਜੋੜ ਕੇ ਗੁਰੂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਹੈ ਸ਼ਰਧਾ ਪ੍ਰੇਮ ਸਨਮਾਨ ਸਮਾਨਤਾ। ਜਦੋਂ ਮਨੁੱਖ ਦੇ ਵਿੱਚ ਇਹ ਗੁਣ ਆਉਂਦੇ ਆ ਤੇ ਗੁਰੂ ਫਤਿਹ ਦੀ ਸਾਂਝ ਪੈਂਦੀ ਹੈ, ਰੋਮ ਰੋਮ ਖੁਸ਼ ਹੋ ਜਾਂਦਾ। ਪਿਆਰਿਓ ਇਹ ਚੜ੍ਹਦੀ ਕਲਾ ਵਾਲੇ ਲੋਕ ਜਿਹੜੇ ਨੇ, ਜਿਨ੍ਹਾਂ ਦਾ ਜੀਵਨ ਚੜ੍ਹਦੀ ਕਲਾ ਨਾਲ ਬਤੀਤ ਹੁੰਦਾ, ਉਹਨਾਂ ਲੋਕਾਂ ਦੇ ਜੀਵਨ ਦਾ ਭਾਵ ਹੈ। ਇਸ ਲਈ ਇਸ ਸਮੇਂ ਦਾ ਜਿਹੜਾ ਆਪਾਂ ਆਨੰਦ ਮਾਣ ਰਹੇ ਹਾਂ, ਇਹਦੀ ਪ੍ਰਾਪਤੀ ਲਈ ਮੈਂ ਦੋ ਸ਼ਬਦ ਪਹਿਲਾਂ ਭੇਟ ਕਰਾਂ। ਇੱਕ ਸ਼ਬਦ ਕਬੀਰ ਜੀ ਦਾ, ਭਗਤ ਕਬੀਰ ਜੀ ਕਹਿੰਦੇ ਕਬੀਰ
संत की गैल ना छोड़ी है, पाछे लाका जाओ पेखत ही पनीत होए पेट ते जपिए ना। बई महापुरशां दा पिछा नहीं छड़ीदा, भाव साधुआं दी संगत दे विच रहीदा, बंदगी वाले लोकां नाल मिलाप रखीदा, उन्हां दे पद चिन्हां ते चलीदा। ਉਹ ਜਿਹੜੇ ਰਸਤੇ ਤੇ ਜਾਂਦੇ ਆ ਉਸ ਰਸਤੇ ਦੇ ਪੰਧੀ ਫਿਰ ਆਪਾਂ ਬਣਾਂਗੇ, ਜੇ ਵੱਡੇ ਲੋਕਾਂ ਦਾ ਅਨੁਕਰਨ ਕਰਾਂਗੇ ਤਾਂ। ਇਹਦੇ ਨਾਲ ਮਿਲਾਪ ਹੋ ਜਾਵੇ ਫਿਰ ਪਰਮੇਸ਼ਵਰ ਦਾ ਨਾਮ ਯਾਦ ਆਉਂਦਾ, ਕਿਉਂਕਿ ਜਾਂ ਤਾਂ ਮਹਾਤਮਾ ਕਹਿਣਗੇ ਵੀ ਬੋਲੋ ਰਾਮ ਰਾਮ, ਉਹਨਾਂ ਦੇ ਆਪਣੇ ਸ਼ਬਦ ਨੇ, ਜਾਂ ਕੋਈ ਬੋਲੇਗਾ ਸ਼੍ਰੀ ਹਰੀ ਨਾਰਾਇਣ, ਜਾਂ ਕੋਈ ਸ਼ਬਦ ਬੋਲਦਾ ਮਹਾਦੇਵ। ਜਿਵੇਂ ਆਪਾਂ ਵੀ ਕਈ ਲੋਕ ਪਿਆਰ ਨਾਲ ਕਹਿੰਦੇ ਆ ਜਦੋਂ ਮਿਲਦੇ ਆ ਨਾ ਇੱਕ ਦੂਜੇ ਨੂੰ, ਇਹ ਸੰਗਤ ਦਾ ਮਹਾਂਪੁਰਸ਼ਾਂ ਦੀ ਦਾ ਇੱਕ ਪ੍ਰੇਮ ਹੈ। ਜਦੋਂ ਮਿਲਣਗੇ ਕਈ ਮਹਾਂਪੁਰਸ਼ਾਂ ਦੀ ਸੰਗਤ ਆ, ਉਹ ਮਿਲਣਗੇ ਇੱਕ ਦੂਜੇ ਨੂੰ ਮਿਲਣ ਲੱਗੇ ਕੀ ਕਹਿਣਗੇ, ਧੰਨ ਗੁਰੂ ਨਾਨਕ। ਕਿਉਂ? ਵੇਖੋ ਮਿਲਣਾ ਸੰਗਤ ਨੇ ਆ, ਯਾਦ ਆਪਣੇ ਗੁਰੂ ਨੂੰ ਕਰਨਾ, ਕਹਿਣਗੇ ਧੰਨ ਗੁਰੂ ਨਾਨਕ, ਗੁਰੂ ਨੂੰ ਯਾਦ ਕਰਨਾ। ਅਤੇ ਕਈ ਆਪਾਂ ਸੰਗਤਾਂ ਦਾ ਸੁਭਾਅ ਹੁੰਦਾ, ਉਹ ਕਹਿਣਗੇ ਸੁਣਾਓ ਮਹਾਰਾਜ, ਇਹ ਸ਼ਬਦ ਵੀ ਪਰਮਾਤਮਾ ਨੂੰ ਸਮਰਪਿਤ ਹੈ, ਸੁਣਾਓ ਮਹਾਰਾਜ। ਕਿਸੇ ਸਿੱਖ ਸੇਵਕ ਨੂੰ ਇੰਨਾ ਸਨਮਾਨ ਦੇਣਾ ਪਿਆਰਿਓ ਵੀ ਤੂੰ ਤਾਂ ਰੱਬ ਦਾ ਰੂਪ ਹੀ ਆ, ਮੈਨੂੰ ਮਿਲ ਗਿਆ। ਇਹੀ ਆ ਨਾ ਪਰਮੇਸ਼ਵਰ ਦੇ ਪ੍ਰੇਮ ਕਰਨ ਵਾਲੇ, ਮਿਲਣਾ ਤਾਂ ਰੱਬ ਮਿਲ ਗਿਆ। ਸੋ ਇਸ ਤਰ੍ਹਾਂ ਭਗਤ ਜੀ ਕਹਿੰਦੇ ਆ, ਕਹਿੰਦੇ ਕਬੀਰ ਸੇਵਾ ਕੋ ਦੋਏ ਭਲੇ। ਕਬੀਰ ਜੀ ਕਹਿੰਦੇ ਸੇਵਾ ਕੋ ਦੋ ਭਲੇ, ਭਲੇ ਭਾਵ ਚੰਗੇ ਆ। ਦੋ ਲੋਕ ਸੇਵਾ ਲਈ ਚੰਗੇ ਆ, ਕਿਹਦੇ ਲਈ? ਆਪਣੇ ਲਈ। ਕਾਰਨ ਕਹਿੰਦੇ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਕਹਿੰਦੇ ਪਿਆਰਿਓ ਸਾਰੇ ਜੀਵਨ ਦੇ ਵਿੱਚ ਮੁਕਤੀ ਦਾ ਮਾਰਗ ਤਾਂ ਗੁਰੂ ਤੇ ਮਿਲੇਗਾ, ਪਰ ਜੀਵਨ ਦੀ ਜਾਂਚ ਸਤਸੰਗੀਆਂ ਵਿੱਚੋਂ ਮਿਲੂਗੀ। ਵਾਹਿਗੁਰੂ ਦੇ ਨਾਮ ਦਾ ਉਪਦੇਸ਼ ਸੰਤ ਦੇਣਗੇ, ਨਾਮ ਦੇ ਨਾਲ ਹੀ ਫਿਰ ਇਹ ਜੀਵਨ ਬੁਰਾਈਆਂ ਤੋਂ ਮੁਕਤੀ, ਝੂਠ ਤੋਂ ਮੁਕਤੀ, ਪਾਪ ਤੋਂ ਮੁਕਤੀ, ਕੁਕਰਮ ਤੋਂ ਮੁਕਤੀ, ਇਤਿਹਾਦ ਸ਼ੁੱਧ ਮਾਰਗ 'ਤੇ ਚੱਲਦਾ, ਸਹੀ ਰਸਤੇ 'ਤੇ ਚੱਲਦਾ। ਜਿਹੜਾ ਸੰਸਾਰ ਹੈ ਔਰ ਵਾਹਿਗੁਰੂ ਦੇ ਨਾਲ ਪ੍ਰੇਮ ਕਰਨ ਵਾਲੇ ਲੋਕ ਨੇ, ਹੈ ਇੱਕੋ ਹੀ ਆਪਾਂ ਪਰਿਵਾਰ ਹੈ, ਇੱਕੋ ਹੀ ਆਪਣਾ ਸੰਸਾਰ ਦੇਸ਼ ਹੈ, ਪਰ ਦੁਨੀਆਂ ਦੇ ਵਿੱਚ ਅੰਤਰ ਹੈ। ਕਿਸੇ ਦੇ ਦਿਲ ਦੀ ਦੁਨੀਆਂ ਦਾ ਹੋਰ ਭਾਵ ਹੈ, ਕਿਸੇ ਦੇ ਦਿਲ ਦੀ ਦੁਨੀਆਂ ਦਾ ਭਾਵ ਹੋਰ ਹੈ। ਕੋਈ ਕੁਝ ਸੋਚਦਾ, ਕੋਈ ਕੁਝ ਸੋਚਦਾ, ਕੋਈ ਕੁਝ ਮੰਗਦਾ, ਕੋਈ ਕੁਝ ਮੰਗਦਾ। ਕਿਉਂ? ਆਪਣੀਆਂ ਲੋੜਾਂ, ਆਪਣੀ ਜ਼ਰੂਰਤ, ਆਪਣੀ ਅਪਰੋਚ, ਮੈਂ ਕੀ ਪ੍ਰਾਪਤ ਕਰਨ ਯੋਗ ਹੈ, ਇੱਥੇ ਹੀ ਬੰਦੇ ਦੀ ਮਾਨਸਿਕਤਾ। ਪਿਆਰਿਓ ਜਿਹੜੇ ਗੁਰੂ ਦੀ ਕਿਰਪਾ ਦੇ ਸਪਾਤਰ ਨੇ, ਜਿਨ੍ਹਾਂ ਨੂੰ ਮੰਗਣਾ ਆਉਂਦਾ, ਉਹ ਫਿਰ ਕੋਈ ਕਮੀ ਨਹੀਂ ਛੱਡਦੇ। ਇੱਕ ਤੀਰਥ ਹੈ, ਆਪਾਂ ਜਦੋਂ ਨਗਰ ਕੀਰਤਨ ਗੁਰੂ ਮਹਾਰਾਜ ਦਾ ਕਰਦੇ ਹਾਂ, ਉਹਨਾਂ ਸਮਿਆਂ 'ਚ ਉਸ ਤੀਰਥ 'ਤੇ ਜੋੜ ਮੇਲਾ ਲੱਗਦਾ, ਉਹ ਕਹਿੰਦੇ ਕਪਾਲ ਮੋਚਣ। ਉੱਥੇ ਇੱਕ ਰਿਸ਼ੀ ਨੇ ਭਗਵਾਨ ਤੋਂ ਬਚਣ ਲਿਆ, ਕਹਿੰਦਾ ਮਹਾਰਾਜ ਮੇਰੇ 'ਤੇ ਕਿਰਪਾ ਕਰੋ, ਮੇਰੀ ਮਨ ਦੀ ਇੱਛਾ ਵਾ ਉਹ ਪੂਰੀ ਕਰ ਦਿਓ। ਪ੍ਰਭੂ ਜੀ ਕਹਿੰਦੇ ਵੀ ਰਿਸ਼ੀ, ਹਾਂ। ਉਹ ਰਿਸ਼ੀ ਦਾ ਨਾਮ ਕਰਦਮ ਸੀ। ਉਹ ਕਹਿੰਦੇ ਵੀ ਹਾਂ ਠੀਕ ਹੈ ਰਿਸ਼ੀ ਜੀ, ਜੋ ਚਾਹੁੰਦੇ ਆ ਮੰਗ ਲਓ। ਉਹ ਰਿਸ਼ੀ ਕਹਿੰਦਾ ਵੀ ਭਗਵਾਨ ਮੈਨੂੰ ਪੁੱਤਰ ਦੀ ਦਾਤ ਦਿਓ, ਪਰ ਪੁੱਤਰ ਤੇਰੇ ਵਰਗਾ ਹੋਵੇ।
जदों ने पुत्र दी दात मंगी ना प्रभु जी बराग च आ गए। ओ कहंदे ओ ऋषि इन्ना समा तू बंदगी करी ये मंगया पुत्र पुत्र दुख रूप हुंदे आ तू भगती करके पुत्र क्यों मंगया भाई। ओ कहंदा महाराज जो मैं मंगया तुसी ध्यान ना सुनिया ते तुसी मैनू बख्शिश करनी है मैं मंगया भी मैनू थोड़े वर्गा पुत्र मिले। ਉਹ ਕਹਿੰਦੇ ਵੀ ਰਿਸ਼ੀ ਸਾਡੇ ਵਰਗਾ ਤਾਂ ਹੈ ਹੀ ਨਹੀਂ ਕੋਈ। ਭਗਵਾਨ ਕਹਿੰਦੇ ਮੇਰੇ ਵਰਗਾ ਤਾਂ ਇੱਕੋ ਹੀ ਹੈ ਬਸ। ਉਹ ਕਹਿੰਦਾ ਜੀ ਫਿਰ ਤੂੰ ਆ ਵੀ ਮੇਰਾ ਪੁੱਤਰ ਬਣ ਕੇ ਜੇ ਤੂੰ ਹੀ ਹੈ ਮੈਂ ਬੰਦਗੀ ਕਰੀ ਹੈ ਫਿਰ ਮੇਰਾ ਪੁੱਤਰ ਬਣ ਕੇ ਤੂੰ ਆ। ਫਿਰ ਭਗਵਾਨ ਕਹਿੰਦੇ ਵੀ ਹਾਂ ਤਥਾ ਅਸਤੂ ਅਸੀਂ ਤੇਰੇ ਘਰ ਪੁੱਤਰ ਬਣ ਕੇ ਆਵਾਂਗੇ। ਉਹਦੇ ਘਰ ਫਿਰ ਕਰਤਮ ਰਿਸ਼ੀ ਦੇ ਕਪਲ ਜੋ ਨਾਥ ਨੇ ਰਿਸ਼ੀ ਕਪਲ ਦੇ ਮੁਨੀ ਉਹਨਾਂ ਨੇ ਅਵਤਾਰ ਲਿਆ। ਪਿਆਰਿਓ ਇਹ ਅਮੰਗ ਹੈ ਸੋਚ ਹੈ ਅਵਸਥਾ ਵਾ ਜੀਵਨ ਹੈ ਜੋ ਮੰਗ ਹੈ ਠਾਕਰ ਆਪਣੇ ਤੇ ਸੋਈ ਸੋਈ ਦੇਵਾ। ਮਿਲਦਾ ਸਭ ਨੂੰ ਹੈ ਉਹ ਕੁਝ ਮਿਲਦਾ ਹੈ ਜੋ ਅਸੀਂ ਮੰਗਾਂਗੇ ਕਿਉਂਕਿ ਮੰਗ ਵੀ ਬੰਦਾ ਆਪਦੀ ਸਮਰੱਥਾ ਤੋਂ ਜ਼ਿਆਦਾ ਨਹੀਂ ਸਕਦਾ। ਜੇ ਨਾ ਮੰਗੂਗਾ ਉਹ ਕੀ ਮੰਗੂ ਜਿੰਨੀ ਉਹਦੀ ਸ਼ਕਤੀ ਹੈ। ਜੇ ਕੋਈ ਬਹੁਤ ਦਲੇਰ ਬੰਦੇ ਹੋਣ ਉਹ ਬੇਸ਼ੱਕ ਸਮਰੱਥਾ ਤੋਂ ਜ਼ਿਆਦਾ ਮੰਗ ਲੈਣ ਅਤੇ ਵੈਸੇ ਗੁਣੀ ਲੋਕਾਂ ਦਾ ਕਥਨ ਹੈ ਵੀ ਜਿੰਨੀ ਸਮਰੱਥਾ ਬੰਦਾ ਓਨਾ ਹੀ ਮੰਗ ਸਕਦਾ ਕਾਰਨ ਉਹਦੀ ਦੁਨੀਆ ਹੀ ਉੱਥੇ ਫਿੱਟ ਹੁੰਦੀ ਹੈ। ਤੇ ਜਿਹੜੇ ਪੂਰਨ ਮੰਗਣ ਯੋਗ ਹੁੰਦੇ ਆ ਉਹ ਮੰਗਣ ਦੀ ਗੱਲ ਇੱਥੇ ਚੱਲਦੀ ਸੀ ਸਟੇਜ 'ਤੇ ਥੋੜ੍ਹੇ ਚਿਰ ਪਹਿਲਾਂ ਵੀ ਮੰਗਣ ਗਿਆ ਸੋ ਮਰ ਗਿਆ। ਜਿਹੜਾ ਮੰਗਣ ਗਿਆ ਉਹ ਮਰ ਗਿਆ ਕਿਉਂ ਪਿਆਰਿਓ ਮਰਨ ਦਾ ਮਤਲਬ ਇਹ ਹੈ ਵੀ ਉਹਦੇ ਵਿੱਚ ਨਿਮਰਤਾ ਆ ਗਈ ਇੰਨੀ ਨਿਮਰਤਾ ਆ ਗਈ ਕਿਸੇ ਦੇ ਬੋਲ ਨੂੰ ਅਤੇ ਕਬੋਲ ਨੂੰ ਬਰਦਾਸ਼ਤ ਕਰਨਾ। ਬੋਲ ਹੁੰਦਾ ਹੈ ਸਤਿਕਾਰ ਨਾਲ ਸ਼ਬਦ ਬੋਲੇ ਕਬੂਲ ਹੁੰਦਾ ਦੁਰ ਬੁਰੇ ਸ਼ਬਦ ਬੋਲੇ। ਬੜੇ ਸਤਿਕਾਰ ਨਾਲ ਬੋਲੇ ਹੋਏ ਸ਼ਬਦਾਂ ਨਾਲ ਪਰਾਗਣਾ ਨਹੀਂ ਕ੍ਰੋਧ ਨਾਲ ਬੋਲੇ ਹੋਏ ਸ਼ਬਦਾਂ ਦੇ ਨਾਲ ਗਿਲਾ ਨਹੀਂ ਕਰਨਾ। ਇਹ ਅਵਸਥਾ ਵਾ ਇਹ ਹੋਮਾ ਮਰਦੀ ਹੈ ਤਾਂ ਕਹਿੰਦੇ ਹੈ ਵੀ ਇਹ ਅਵਸਥਾ ਵਾ। ਪਿਆਰਿਓ ਜਦੋਂ ਵੀ ਜੀਵ ਮੰਗਣ ਜਾਂਦਾ ਵਾ ਉਹਨੂੰ ਸਹਿਣ ਸ਼ਕਤੀ ਦਿੰਦੇ ਆ ਮਾਲਕ। ਕਹਿੰਦੇ ਮੰਗਣ ਗਿਆ ਸੋ ਮਰ ਗਿਆ ਮੰਗਣ ਮੂਲ ਨਾ ਜਾ। ਪਿਆਰਿਓ ਕੁਝ ਲੋਕ ਮੰਗਣ ਆਉਂਦੇ ਆ ਆਪਦੇ ਲਈ ਨਹੀਂ ਉਹ ਸਰਬ ਸਾਂਝੀ ਬਾਲਤਾ ਦਾ ਸੰਦੇਸ਼ ਦੇਣ ਲਈ ਮੰਗਦੇ ਆ ਪਰ ਅਮੀਰ ਹੈ ਉਹਨਾਂ ਦੇ ਘਰੇ ਸਾਰਾ ਕੁਛ ਹੈ ਆਪ ਦਾਨ ਕਰਨ ਯੋਗ ਨੇ ਪਰ ਉਹਨਾਂ ਦੇ ਮਨ ਦੇ ਵਿੱਚ ਭਾਵਨਾਵਾਂ ਸੇਵਾ ਵਾਲੀ ਜਿਹੜੀ ਸੇਵਾ ਵਾ ਜੇ ਕੋਈ ਸੇਵਾ ਮੰਗਣ ਜਾਵੇ ਉਹਨੂੰ ਕਦੇ ਜਵਾਬ ਨਹੀਂ ਦੇਣਾ ਚਾਹੀਦਾ ਆਪਦੀ ਸਮਰੱਥਾ ਵਾ ਭਾਵੇਂ 5 ਪੈਸੇ ਦੇ ਦਿਓ ਪਰ ਜਵਾਬ ਨਾ ਦਿਓ ਕਿਉਂਕਿ ਉਹ ਪਿਆਰਿਓ ਉਹਦੇ ਲਈ ਮੰਗਦੇ ਹੈ ਜੀ ਤੋਂ ਆਪਾਂ ਸਾਰੀਆਂ ਪ੍ਰਾਪਤੀਆਂ ਕਰਦੇ ਹਾਂ। ਪਰਮੇਸ਼ਵਰ ਦੀ ਗੁਰੂ ਦੀ ਸੇਵਾ ਲਈ ਜਦੋਂ ਮੰਗਣ ਇਸ ਲਈ ਇਹ ਜੀਵਨ ਨੇ ਫਿਰ ਉਹ ਕਹਿੰਦੇ ਮੰਗਣ ਵਾਲੇ ਦਾ ਭਾਵ ਆਪੇ ਦਿੱਤਾ ਦੁੱਧ ਬਰਾਬਰ। ਕਹਿੰਦੇ ਜੇ ਖੁਸ਼ੀ ਨਾਲ ਕੋਈ ਦਾਨ ਕਰੇ ਨਾ ਉਹ ਆਏ ਆ ਵੀ ਜਿਵੇਂ ਦੁੱਧ ਅੰਮ੍ਰਿਤ ਕਹੇ ਨੇ ਦਾਨ ਕਰਤਾ ਕਿਉਂਕਿ ਸਾਰੇ ਪਦਾਰਥ ਦੁੱਧ ਤੇ ਬਣ ਜਾਂਦੇ ਆ। ਮੰਗ ਲਿਆ ਸੋ ਪਾਣੀ ਕਹਿੰਦੇ ਜੇ ਮੰਗ ਕੇ ਲਵੋ ਉਹਦੀ ਤਾਕਤ ਘੱਟ ਜੂ ਕਹਿੰਦੇ ਪਾਣੀ ਜਿੰਨੀ ਰਹਿ ਜੂਗੀ। ਖੋ ਕੇ ਖਾਧਾ ਰੱਤ ਬਰਾਬਰ ਕਹਿੰਦੇ ਜੇ ਕਿਸੇ ਨੂੰ ਦੁਖੀ ਕਰਕੇ ਧੱਕੇ ਨਾ ਮੰਗ ਕੇ ਜ਼ੋਰ ਅਜਮਾਇਸ਼ ਕਰਕੇ ਲਈਏ ਉਹ ਐਂ ਐਂ ਵੀ ਜਿਵੇਂ ਕਿਸੇ ਦੀ ਰੱਤ ਨਚੋੜ ਲਈ। ਖੋ ਕੇ ਖਾਧਾ ਰੱਤ ਬਰਾਬਰ ਕਹੋ ਨਾਨਕ ਨਿਰਵਾਣੀ ਇਹ ਨਿਰਵਾਣ ਦਾ ਸ਼ਬਦ ਹੈ। ਪਿਆਰਿਓ ਪੁੰਨ ਦਾਨ ਕਰਨ ਦਾ ਮਹਾਤਮ ਬਣਾਵਾ ਪਰ ਇਹ ਜਦੋਂ ਕੋਈ ਸੇਵਾ ਮੰਗਦਾ ਉਹਦੇ ਲਈ ਬਹੁਤ ਔਖਾ ਹੁੰਦਾ ਕਿਉਂ ਕਿਉਂਕਿ ਪਤਾ ਨਹੀਂ ਕਿਸੇ ਨੇ ਕੀ ਮੂਹਰਿਓਂ ਸਵਾਲ ਕਰਨਾ ਪਰ ਗੁਰੂ ਦੇ ਦਰ 'ਤੇ ਸਵਾਮੀ ਜੀ ਮਹਾਰਾਜ ਨੇ ਕਿਹਾ ਨਾ
ਵੀ ਸਤਿਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ। ਜਿਹੜਾ ਗੁਰੂ ਦਾ ਦਰ ਹੈ ਇੱਥੇ ਆਉਣਾ ਪੈਣਾ, ਇਸ ਲਈ ਇੱਥੋਂ ਪ੍ਰਾਪਤੀ ਕਰਨ ਦਾ ਜਿਹੜਾ ਮਾਰਗ ਹੈ ਉਹ ਇੱਕ ਸ਼ਬਦ ਤੁਹਾਡੇ ਭੇਟ ਕਰਕੇ ਫਿਰ ਆਪਾਂ ਗੁਰੂ ਬਾਣੀ ਦੀ ਕਥਾ। ਜਿਹੜਾ ਜੀਵਨ ਹੈ ਇਹ ਹੀ ਪੱਖ ਹੈ ਵੀ ਸੰਸਾਰ ਤੇ ਕਰਤਾਰ ਦੋ ਪੱਖ ਆ, ਇੱਕ ਮਾਇਆਵੀ ਦੀ ਸੰਸਾਰ ਨਾਲ ਬੰਦਾ ਜੁੜਿਆ ਵਾ, ਇੱਕ ਸੱਚੀ ਸਰਕਾਰ ਦੀ ਸ਼ਰਨ 'ਚ ਹੈ। ਜਿਵੇਂ ਆਪਾਂ ਆਹ ਸਮਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਆਪਾਂ ਸ਼ਰਨ 'ਚ ਹੈ, ਇਹ ਸਮਾਂ ਮਹਾਨ ਪਵਿੱਤਰ ਹੈ। ਪਿਆਰਿਓ ਇਸ ਸਮੇਂ ਦੀ ਕੀਮਤ ਬੇਅੰਤ ਹੈ, ਇਹਦਾ ਬਹੁਤ ਵੱਡਾ ਭਾਗ ਭਰਿਆ। ਪਰ ਜਿਹੜੇ ਹਮੇਸ਼ਾ ਹੀ ਗੁਰੂ ਦੀ ਸ਼ਰਨ 'ਚ ਰਹਿੰਦੇ ਆ ਉਹਨਾਂ ਪ੍ਰਤੀ ਇੱਕ ਸ਼ਬਦ ਕਹਿ ਕੇ ਫਿਰ ਗੁਰੂ ਬਾਣੀ ਦੀ ਕਥਾ ਆਪਾਂ ਵਿਚਾਰ ਗੁਰੂ ਮਹਾਰਾਜ ਤੋਂ ਸਰਵਣ ਕਰਾਂਗੇ। ਉਹ ਸ਼ਬਦ ਹੈ ਭੇਟ ਧਿਆਨ ਨਾ, ਇਹ ਕਥਾ ਦੇ ਨਾਲ ਹੀ ਸਾਨੂੰ ਇਹਦੀ ਸਮਝ ਆਉਣੀ ਹੈ। ਵਿਚਾਰ ਇੱਕ ਦੂਜੇ ਨਾਲ ਮਿਲ ਕੇ ਸਵਾਮੀ ਜੀ ਕਹਿੰਦੇ ਫਕਰਾਂ ਤੇ ਸੰਸਾਰੀਆਂ ਦਾ, ਫਕਰਾਂ ਤੇ ਸੰਸਾਰੀਆਂ ਦਾ ਵੱਖੋ ਵੱਖਰਾ ਜੀਵਨ ਪੰਧ ਹੋਵੇ, ਨਹੀਂ ਖੋਲਵੇ ਆਪਣੇ ਭੇਦ ਤਾਈ ਜੀਦੇ ਦਿਲ ਦਾ ਰਾਜ ਬੁਲੰਦ ਹੋਵੇ। ਲੰਘ ਦੀਨ ਮਜ਼ਬ ਦੀ ਹੱਦ ਜਾਂਦੇ ਜਿੰਨਾ ਕਰਿਆ ਨਫਸ ਨੂੰ ਬੰਦ ਹੋਵੇ, ਹੋ ਗਏ ਅਤੀਤ ਦਰਬਾਰ ਸਿੰਘਾ ਮਿਲਿਆ ਜਿੰਨਾ ਨੂੰ ਪਰਮਾਨੰਦ ਹੋਵੇ, ਮਿਲਿਆ ਜਿੰਨਾ ਨੂੰ ਪਰਮਾਨੰਦ ਹੋਵੇ। ਜਿੰਨਾ ਨੇ ਰੱਬੀ ਨਜ਼ਾਰੇ ਲਏ ਹੈ ਉਹਨਾਂ ਦੇ ਆਨੰਦ ਨੂੰ ਪਿਆਰਿਓ ਵਰਣਨ ਕਰਨਾ ਔਖਾ, ਤੇ ਜਿਨ੍ਹਾਂ ਨੇ ਲਿਆ ਵਾ ਨਾ ਉਹਨਾਂ ਦਾ ਚਿਹਰਾ ਹੀ ਐਂ ਦਗ ਦਗ ਹੋ ਜਾਂਦਾ। ਕਿਉਂ? ਕਿਉਂਕਿ ਉਹ ਖੁਸ਼ੀ ਜਿਨ੍ਹਾਂ ਨੇ ਮਾਣੀ ਹੈ, ਜਿਨ੍ਹਾਂ ਨੇ ਇਸ ਸਮੇਂ ਦਾ ਆਨੰਦ ਮਾਣਿਆ, ਉਹਨਾਂ ਨੂੰ ਉਹਦੇ ਨਾਲ ਊਰਜਾ ਮਿਲਦੀ ਹੈ, ਬਚਣਾ ਨਾਲ ਤਾਕਤ ਮਿਲਦੀ ਹੈ। ਗੁਰੂ ਪਿਆਰਿਓ ਜਿਨ੍ਹਾਂ ਨੇ ਪ੍ਰਾਪਤੀਆਂ ਕਰੀਆਂ, ਬੰਦਗੀ ਕਰੀ, ਨਾਮ ਜਪਿਆ, ਪਰਮਾਤਮਾ ਨੇ ਬੇਅੰਤ ਬਖਸ਼ਿਸ਼ਾਂ ਦਿੱਤੀਆਂ ਨੇ।